नमस्कार, मैं अनीता शर्मा ते खबर लेने आ पटियाला तो। सरकार द्वारा आपसी रंजिश कढ़नी शुरू कर दिती गई है, जिस दे चलदियां धड़ाधड़ परचे दर्ज किए जा रहे हैं। इन्हां परचियां विच किन्नी कु सच्चाई है किन्नी कु नहीं, पर लोगों विच इस गल का काफ़ी रोष है, जिस दे चलदियां थाना बख्शीवाला दे बाहर जम के रोस प्रदर्शन किया गया। इस बारे जानकारी दिंदे उन्होंने आख्या कि किसी मंत्री द्वारा झूठे परचे दर्ज करवाए गए सी, जिस दे चलदियां किसानां दीआं खेतां विच खड़ियां ट्रालियां नूं थाने विखे लिआंदा गया, जिस गल दा उन्हां विच काफ़ी रोष है। इस मौके उत्थे की हालात बने हुए ने, आओ वेखदे हां। मेरा नाम गुरतंग सिउणा, प्रधान प्रलो ब्लाक तरनतारन। देखो जी, जिवें जिहड़ी लोकां दी भाईचारक सांझ आ, इक पासे करोना दा टाइम आ, है ना, लोक मेहनत कर रहे हैं भी किधर तो असीं पैसा कमा लईए भी किवें होगा। हुण दूजे पासे जिवें साडे पिंडां दे विच लोक किसे ने लोन पा 25 लाख दे विच जेसी मशीन ले लिया, दो चार परिवार ले लिया, अगला सोचता हुण मौके दे नाल ले लिया भी उहदा खर्चा किवें निकलूगा। हुण जिवें छोटे दुकानदार पहल होणे आ, मैं भी होणगे, अगले दे जमीना एक किला किसे दो किले, अगला जमीन दा नंबर नंबर दे के ओह मशीनां ले लिया, जिस मशीन, क्योंकि अज थानू पता ही आ भी जिहड़ियां बड़े पार्टियां ने एक किले का नंबर दे दे, अद्धे किले दे दे, वह चीज़ा देंदे ना, वह चीज़ा हूँ बेचारे और मेहनत कितने करे। अज जिहड़ा समा लग्गिया, दो तीन पिंड दीआं मशीनां तीआं नेड़े तेड़े दीआं, अगला कहिंदा भी रोड़ी भर दो जी, पिंडां दी रोड़ियां भरन च भी 100 रुपये में जो 200 मिल जूगा। और लोग जिवें जिहड़े बंदे ने हुण नवीआं मशीनां लईआं ने, मेहनत कश लोग ने, अगला जे 100 बन गया उह वी बहुत आ। जिहड़ा अज दा समा और चीज़ा करके दो तीन मशीनों ने हूँ इन्होंने परचा दर्ज करते माइनिंग वालों, जबकि जी माइनिंग आ भी 2 फुट किधर जगह पटते हैं, 2 फुट तो उपर आ, और मेरी धारणा मेरे पिंड 4 फुट पट्टी हुई है, उत्थे माइनिंग नहीं होंगी, जेडे तकड़े बंद कोई माइनिंग नहीं हैगी, आ गरीब लोगों को माइनिंग है, ठीक है, बहुत ज़्यादा चांस ने अगला पैसे देने या कुछ कर, जो तकड़े लोग ने उन्होंने कोई माइनिंग नहीं। जिम्मे दो क्लासा ने, एक गरीबों की एक अमीर की, मैं पहले भी यह गल करते हैं, जिमें माइनिंग जी होंगी आ ਉਹ ਅਨੰਦਪੁਰ ਸਾਹਿਬ 'ਚ ਹੁੰਦੀ ਆ, ਜਿੱਥੇ ਮੈਨਿੰਗ ਹੁੰਦੀ ਆ, ਉੱਥੇ ਮੈਂ ਖੁਦ ਮੇਰੀ ਜ਼ਮੀਨ ਆ ਠੇਕੇ 'ਤੇ ਮੈਂ ਲੈਂਦਾ ਤਾ, ਮੈਂ 4 ਸਾਲ ਲੈ ਕੇ ਆਇਆ, ਉੱਥੇ 20-25 ਫੁੱਟ 50 ਫੁੱਟ ਮੈਨਿੰਗ ਹੁੰਦੀ ਆ, ਉੱਥੇ ਕੋਈ ਨਹੀਂ ਪੁੱਛਦਾ। ਜਿਹੜੇ ਬੰਦਿਆਂ ਨੇ ਕਿਸੇ ਨੇ ਟਰਾਲੀ ਮਿੱਟੀ ਦੀ ਭਰ ਲਈ ਵੀ ਮੈਂ ਰਸਤੇ 'ਚ ਪਾਣੀ ਆ, ਉੱਥੇ ਇਹਨੂੰ ਲੱਗ ਗਿਆ ਮੈਨਿੰਗ ਦਾ ਪਰਚਾ ਕਰ ਦਿਉ, ਜਦਕਿ ਨਜਾਇਜ਼ ਆ। ਕੀ ਕਹਿ ਜਿਹੜੀ ਪੰਜਾਬ ਸਰਕਾਰ ਆ ਗਲਤ ਕਰ ਰਹੀ ਆ ਚੀਜ਼ਾਂ ਦਾ, ਜਿਹੜੇ ਸਾਡੇ ਭਾਈਚਾਰਕ ਸਾਂਝ ਆ ਲੋਕਾਂ ਦੇ ਉਹ ਵਿਗਾੜ ਰਹੀ ਆ। ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਇਹ ਸਾਡੀ ਭਾਈਚਾਰਕ ਸਾਂਝ ਨੂੰ ਵਿਗਾੜ ਰਹੇ ਨੇ। ਐਡੀ ਕੋਈ ਗੱਲ ਮੈਨ ਮੁਨ ਕਲੇ ਕੋਈ ਗੱਲ ਨਹੀਂ, ਜਿਹੜੇ ਬੰਦਾ ਮਿਹਨਤ ਕਸ਼ ਆ ਉਹਨੇ ਮਿਹਨਤਾਂ ਕਰਨੀ ਆ। ਦੂਜੇ ਪਾਸੇ ਵੀ ਇਹ ਗੱਲਾਂ ਕਹਿੰਦੇ ਨੇ ਵੀ ਇਹਨੇ ਇੱਥੇ ਟਰਾਲੀ ਭਰ ਲਈ, ਮਤਲਬ ਕਿ ਜਿਹੜਾ ਅੱਜ ਦਾ ਸਮਾਂ ਮੌਕੇ ਦਾ ਜਿੱਥੇ ਇਹਨਾਂ ਨੇ ਪਰਚਾ ਦਰਜ ਕਰਿਆ, ਸਾਨੂੰ ਮੈਨਿੰਗ ਦਾ ਪਰਚਾ ਆ ਗਿਆ, ਉਹ ਮੈਨੂੰ ਪ੍ਰਸ਼ਾਸਨ ਦੀ ਕੋਈ ਗਲਤ ਲੱਗਦੀ ਆ। ਮੈਨੂੰ ਜਿੱਥੇ ਤੱਕ ਲੋਕਾਂ ਦੀ ਮੈਂ ਸੁਣੀ ਆ, ਕਿਸੇ ਨੇ 2 ਟਰਾਲੀਆਂ ਚੱਕਣੀਆਂ, ਕਿਸੇ 3 ਚੱਕੀਆਂ ਨੇ, ਉਹ ਵੀ ਰੇਹ ਰੂਹ ਦੀ ਚੱਕੀਆਂ ਨੇ, ਮਿੱਟੀ ਮੁੱਟੀ ਤੋਂ ਕੋਈ ਵੱਡੀ ਗੱਲ ਨਹੀਂ ਹੈਗੀ, ਮਿੱਟੀ ਚੱਕ ਲਈ ਆ। ਜੇ ਮਿੱਟੀ ਆਪਾਂ ਉੱਪਰ ਚੱਕ ਲਾ ਕੋਈ ਗੱਲ ਨਹੀਂ, ਮੈਨਿੰਗ ਹੁੰਦੇ ਵੀ ਜਦੋਂ ਫੁੱਟ ਆਪਾਂ ਹੇਠਾਂ ਚੱਕਦੇ ਹਾਂ, ਮੈਨਿੰਗ ਜਿਹੜੀਆਂ ਹੁੰਦੇ ਨੇ ਉਹ ਸਾਡੇ ਅਨੰਦਪੁਰ ਸਾਹਿਬ ਜਾਂ ਸਾਡੇ ਮੇਰੇ ਪਿੰਡ 'ਚ ਉਹਨੇ ਹੋਈਗਾ, ਉਹ ਮੈਨਿੰਗ ਉਹਨੂੰ ਦੇਖੋ ਵੀ ਕਿੱਥੇ ਆ, ਕਿਉਂਕਿ ਉਹ ਅਮੀਰ ਲੋਕ ਨੇ, ਤਕੜੇ ਲੋਕ ਨੇ, ਉਹਨਾਂ ਕੋਈ ਮੈਨਿੰਗ ਦਾ ਪਰਚਾ ਨਹੀਂ, ਕੋਈ ਕੁਛ ਨਹੀਂ, ਪਰ ਜਿਹੜੇ ਗਰੀਬ ਬੰਦੇ 'ਚ ਮਿਹਨਤ ਕਸ਼ ਲੋਕ ਉਹਨਾਂ ਪਰਚੇ ਹੋ। ਸੋ ਮੇਰੀ ਸਰਕਾਰ ਨੂੰ ਅਪੀਲ ਆ ਵੀ ਦੇਖੋ ਕਰੋ ਇਹ ਕੰਮ, ਜਿੱਥੇ ਮੈਨਿੰਗ ਹੁੰਦਾ ਉੱਥੇ ਕਰੋ, ਲੋਕ ਜਿਹੜੇ ਗਰੀਬ ਲੋਕ ਉਹਨਾਂ ਨੂੰ ਨਾ ਤੰਗ ਕਰੋ। ਜੇ ਲੋਕ ਭੜਕ ਰਹੇ ਨੇ, ਕਦੇ ਤਾਂ ਉਹਨੂੰ ਵਿਚਾਰਿਆਂ ਨੂੰ ਕਰੋਨਾ ਕਹਿੰਦੀ, ਗਰੀਬ ਲੋਕਾਂ ਨੂੰ ਉਹ ਕਰ ਰਹੇ ਨੇ ਵੀ ਆ ਐਂ ਹੋਊਗਾ ਜੇ ਐਂ ਹੋਊ, ਗਰੀਬ ਲੋਕਾਂ ਨੂੰ ਤੰਗ ਕਰ ਰਹੇ ਨੇ। 2 ਜਮਾਤਾਂ ਨੇ, ਇੱਕ ਗਰੀਬ ਇੱਕ ਅਮੀਰ, 20-25 ਹਜ਼ਾਰ ਬੰਦਾ ਜਿਹੜੇ ਸਰਕਾਰਾਂ ਚਲਾ ਰਹੇ ਨੇ, ਦੇਸ਼ ਨੂੰ ਚਲਾ ਰਹੇ ਨੇ ਉਹ 20-25 ਹਜ਼ਾਰ ਬੰਦਾ। ਦੂਜੇ ਪਾਸੇ ਜਿੰਨੀ ਵੀ 80-90% ਕਹਿ ਸਕਦੇ ਹਾਂ ਵੀ ਕਰੋੜਾਂ ਦੇ ਹਿਸਾਬ ਦੇ ਵਿੱਚ ਉਹ ਜਿਹੜੇ ਲੋਕ ਮਿਹਨਤ ਕਾਸ਼ ਨੇ, ਮਿਹਨਤ ਕਰਕੇ ਚਲਾ ਰਹੇ ਨੇ, ਇਹ ਲੋਕਾਂ ਦਾ ਏਕਾ ਹੋ ਚੁੱਕਿਆ, ਇਹ ਸਾਡੇ ਗਰੀਬ ਲੋਕਾਂ ਨੂੰ ਮਾਰ ਰਹੇ ਨੇ। ਜਿਹੜਾ ਆਹੀ ਕੁਛ ਸਾਡਾ ਜਿਹੜਾ ਦਿੱਲੀ ਸੰਯੁਕਤ ਮੋਰਚਾ ਦਾ ਸੰਘਰਸ਼ ਚੱਲ ਰਿਹਾ, ਉਹਨੂੰ ਠੇਸ ਪਹੁੰਚਾਉਣ ਵਾਸਤੇ ਜਾਂ ਕਿਸੇ ਤਰੀਕੇ ਨਾਲ ਉਹ ਕਰ ਰਹੇ ਨੇ। ਕਿਉਂਕਿ ਗੱਲ ਅਸਲਾ ਹੁੰਦੇ ਆ ਵੀ ਮੈਂ ਅੱਜ ਉਹੀ ਗੱਲ ਕਰਦਾ ਵੀ 72 ਸਾਲ ਸਾਨੂੰ ਇਹ ਲੋਕਾਂ ਨਾਲ ਵੋਟਾਂ ਪਾਉਂਦੇ ਨੇ ਹੋ ਗਏ, ਜਾਂ ਉਹ ਕਾਂਗਰਸ ਸਰਕਾਰ ਆ, ਜਾਂ BJP ਆ, ਜਾਂ ਅਕਾਲੀ ਦਲ ਆ, ਜਾਂ ਪਾਰਟੀ ਆ, ਇਹ ਲੋਕ ਸਾਨੂੰ ਸਾਰੇ ਲੁੱਟ ਟੋਲਾ ਇਕੱਠਾ ਹੋਇਆ ਵਾ, ਇਹ ਲੋਕਾਂ ਦਾ ਅਸੀਂ ਛੁਟਕਾਰਾ ਚਾਹੁੰਦੇ ਹਾਂ ਵੀ ਕਿਵੇਂ ਮਿਲਦਾ। ਪਰ ਇਹ ਲੋਕ ਸਾਨੂੰ ਛੁਟਕਾਰਾ ਨਹੀਂ ਦੇ ਰਹੇ, ਸਾਨੂੰ ਡਰਾ ਕੇ ਧਮਕਾ ਕੇ ਵੀ ਤੇਰੇ ਕੋਲ ਮੈਨਿੰਗ ਦਾ ਪਰਚਾ ਜਾਂ ਉਹ ਲੋਕ, ਇਹ ਲੋਕ ਬੜੇ ਲੋਕ ਸਾਡੇ ਪੈਸੇ ਜੇ ਪਰਚੇ ਕਰ ਰਹੇ ਨੇ, ਪਰ ਸਾਡੀ ਲੋਕਾਂ ਦੀ ਜਿਹੜੀ ਛੋਟੇ ਲੋਕ ਆ ਭਾਈਚਾਰਕ ਸਾਂਝ ਕਾਇਮ ਆ। ਅੱਜ ਜਿਹੜਾ ਸੰਯੁਕਤ ਮੋਰਚਾ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਉਹ ਇੱਕ ਸੰਯੁਕਤ ਮੋਰਚਾ ਅੱਜ ਸੰਯੁਕਤ ਮੋਰਚਾ ਰਿਹਾ, ਉਹ ਇੱਕ ਆਪਾਂ ਕਹਿ ਸਕਦਾ ਵੀ ਗਿਆਨ ਦਾ ਸਾਗਰ ਬਣ ਗਿਆ। ਉੱਥੇ ਵਿੱਚ ਕੋਈ ਜਾਤ ਪਾਤ ਨਹੀਂ, ਹਰ ਇੱਕ ਵਰਗ
हर एक जाति धर्म हर लोग साढ़े नाल, पर यह जिहड़े 72 साल दे लोकां नूं असीं वोटां पा देना, 15-20 जिहड़े देश कर रहे यह लोकां दा हाजम नहीं हो रहा। वैसे इहनूं किवें पाड़ीए, पाड़ो जिवें अंग्रेज़ां दा पहला राज था, पाड़ो राज करो, वह चीज़ अज भी चल रही ने। सानूं मतलब कि उहदे तकरीब लगती है कि साढ़े ही लोग ने, जे तां अंग्रेज़ लोग होंदे उह बाहरले लोग ते सानूं कोई आंदा जी बाहरले लोग ने, पर जिहड़े अज सानूं लोक लुट्टू टोला इकट्ठा हो रहा साढ़े आप दे लोग ने, और पंजाब के भारत साडे वसनीक ने, वह भी लोग सानूं लुट रहे हैं। दसो मतलब इतिहास किधर नूं जाऊगा, पर आने वाला जिहड़ा टाइम आ लोगों को संघर्ष करना पैना। जिवें हुण अज आपां सिद्धोवाल थाने दे विच आ गल कर सकते हैं, क्योंकि जे बंदे ने जेसी मशीन लई, किसी ने बंदे ने 25 लाख रुपये लाया, ठीक है, उहने जे एक दो ट्राली रोड की भर ली किड्डी गल आ, जां किधरे ते एक दो ट्राली भर ली किड्डी गल आ, अगला सोचदा मैं 25 लाख दी मशीन लाई बई भी मैं इहनूं किधर कड्डा। दूजा वजह सरकारां दे आपां अदारे लाने, जिवें उहनां नूं आमदना ठेकियां ते ऐतवार नूं भी खुल्ले ने, शनिवार नूं जिथे उहनां नूं आमदना, जिहड़े साडे लोक ने भोले भाले ने जिथे उन्होंने आमदना, वह सारे साधन बंद ने, जिवें दुकानदार करके सीधे जी सीधी गल एक चाहो जी मेरी सरकार ने उन्होंने सीधा हमला आही है भी भाई आपने मतलब के वोट राज खत्म करके पक्का राज चाहते हैं, और किसी तरीके गल चाहे वह पंजाब सरकार आ चाहे BJP सरकार आ चाहे कांग्रेस आ चाहे आप सरकार आ, और सारे एक बिक हो के सानू लोगों पर दबाव बनाना चाहते हैं भी किसी तरीके गल ये लोगों पर कब्जा करिए किवें करते हैं। आ हुण तुसीं भी मीडिया प्रभाव सारे तुहानूं पता जाणी जाणो भी की गल हो रही आ किहड़े तरीके नाल चल रहे ने, सानू कदे कहदे ने 60 रुपये किलो दुद्ध करता जी फलाना थोड़ा 80 रुपये किलो कणक करती, इह लोकां नूं पाड़ो और राज करो। अंग्रेज़ां वाली जिहड़ी नीति आ इह लोक उही चाहुंदे ने पाड़ो राज करो नीति उह बना रहे ने, पर साडे लोकां नूं भारत दे लोकां नूं हर एक वर्ग नूं समझ आ गई, चाहे वह गरीब आ अमीर आ जिन्हें बंदे जिंदगी जीउणी आ उहनूं पता लग गया भी भाई इह सरकारां साते फेल ने, असीं इहनां दा साथ नहीं देना। ਉਹਦੇ ਵਾਸਤੇ ਪ੍ਰੈਸ਼ਰ ਬਣਾ ਰਹੇ ਸਾਡੇ ਲੋਕਾਂ ਪਾ, ਜਿਵੇਂ ਉਹੀ ਪਿੰਡਾਂ ਦੇ ਸਰਪੰਚ ਪੰਚ ਬਣਾ ਕੇ ਜਾਂ ਕਿਸੇ ਤਰੀਕੇ ਵਾਲਾ ਵੀ ਇਹਦੇ ਬਾਅਦ ਪਰਚਾ ਕਰਤਾ ਜਿਹਨੇ ਆਹ ਕਰ ਲਈ ਮੈਨਿੰਗ ਕਰ ਲਈ, ਜਿਹੜੀਆਂ ਮੈਨਿੰਗ ਨਾ ਉਹ ਅਨੰਦਪੁਰ ਸਾਹਿਬ ਹੁੰਦੀਆਂ ਨੇ ਵੀ ਕਿੱਡੇ ਕਿੰਨੇ ਮੈਨਿੰਗ ਹੁੰਦਾ, ਕਿੱਧਰ 25 ਫੁੱਟ ਕਿੱਧਰ 30 ਫੁੱਟ 40 ਫੁੱਟ ਹਾਲ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ, ਕੋਈ ਪਰਚਾ ਦਰਜ ਨਹੀਂ, ਕਾਰਨ ਇੱਕ ਪ੍ਰੈਸ਼ਰ ਆ, ਕਿਉਂਕਿ ਜਿਹੜਾ ਪਟਿਆਲਾ ਟੂ ਬਲਾਕ ਆ ਆਹ ਮਿਹਨਤੀ ਲੋਕ ਨੇ, ਇਹ ਕਾਂਗਰਸ ਸਰਕਾਰ ਦਾ ਵਿਰੋਧ ਕਰ ਰਹੇ ਨੇ, BJP ਸਰਕਾਰ ਤੋਂ ਇਹ ਮਿਹਨਤ ਕਸ਼ ਲੋਕ ਨੇ, ਜਿਵੇਂ ਉਹ ਫਰਜ਼ੀ ਕਹਿੰਦੇ ਹੁੰਦੇ ਨੇ, ਇਹ ਫਰਜ਼ੀ ਲੋਕਾਂ ਨੂੰ ਪਾੜ ਕੇ ਜੀ ਫਰਜ਼ੀ ਪਰਚਾ ਕਰਕੇ ਲੋਕਾਂ ਨੂੰ ਪਾੜਨਾ ਚਾਹੁੰਦੇ ਨੇ। ਜਿਹੜਾ ਪਟਿਆਲਾ ਬਲਾਕ ਆ ਆਹ 1 ਨੰਬਰ ਬਲਾਕ ਆ, ਸਾਰੇ ਮਿਹਨਤ ਕਸ਼ ਲੋਕ ਨੇ, ਸਾਰਾ ਲੋਕਾਂ ਦਾ ਇਕੱਠਾ, ਪਰ ਉਹਦੇ ਵਿੱਚ ਦੂਜੇ ਪਾਸੇ ਆਪਾਂ ਕਹਿ ਸਕਦਾ ਜਿਵੇਂ ਚਾਹੇ ਉਹ ਕਾਂਗਰਸ ਆ ਜਾਂ BJP ਵੀ ਲੋਕਾਂ ਨੂੰ ਡਰਾ ਧਮਾ ਕੇ ਕਿਸੇ ਪਰਚਾ ਆਹ ਕਰਤਾ ਜੀ ਫਲਾਣੇ ਵਾਹ ਕਰਤੇ ਆ, ਫਰਜ਼ੀ ਪਰਚੇ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਮੇਰਾ ਨਾਮ ਸ਼ੇਖ ਸਿੰਘ ਸਿੱਧੂਵਾਲ, ਕ੍ਰਾਂਤੀਕਾਰੀ ਸੰਗਠਨ ਪਟਿਆਲਾ ਟੂ ਮੀਤ ਪ੍ਰਧਾਨ। ਅੱਜ ਸਾਡੇ ਆਸੇ ਮਾਜਰੇ ਤੋਂ ਚੱਲਦੀਆਂ ਤੀਆਂ ਗਰੀਬ ਆਦਮੀ ਤੇ ਉਹ ਮਾੜੀ ਮੋਟੀ ਮਿੱਟੀ ਆਪਣੇ ਖੇਤ 'ਚ ਪਾ ਰਹੇ ਤੇ ਬਦਲ ਬਦਲ ਕੇ, ਇਸ ਕਰਕੇ ਕਿਸੇ ਨੇ ਸ਼ਿਕਾਇਤ ਕਰਤੀ, ਪੁਲਿਸ ਵਾਲਿਆਂ ਨੇ ਟਰੈਕਟਰ ਚੱਕ ਲਿਆਂਦੇ ਅਤੇ ਅੰਦਰ ਅਸੀਂ ਇਕੱਠ ਕਰਿਆ, ਇੱਥੇ ਸੈਕਟਰ ਸਾਹਿਬ ਗੱਲ ਕਰੀ, DSP ਸਾਹਿਬ ਨਾਲ ਗੱਲ ਹੋਈ ਹੈ ਸਾਡੀ, ਅਤੇ ਉਹ ਕਹਿੰਦੇ ਨੇ ਹੁਣ ਵੀ ਬਾਕੀ ਬੰਦੇ ਤਾਂ ਛੱਡਤੇ ਸਾਰੇ, ਇੱਕ ਟਰੈਕਟਰ ਦੇ ਇੱਕ ਮਤਲਬ JVC ਆ, ਉਹ ਕਹਿੰਦੇ ਅਸੀਂ ਸਵੇਰੇ ਛੱਡ ਦਾਂਗੇ, ਇਹ ਗੱਲ ਹੋਈ ਹੈ। ਮਾਈਨਿੰਗ ਦਾ ਕਾਰਨ ਕੋਈ ਮਾਈਨਿੰਗ ਨਹੀਂ ਹੈਗੀ, ਉਹ ਤਾਂ ਆਪਣੇ ਖੇਤਾਂ 'ਚ ਮਿੱਟੀ ਪਾ ਰਹੇ ਨੇ, ਮਾਈਨਿੰਗ ਦਾ ਕੀ ਮਤਲਬ ਹੈ, ਮਾਈਨਿੰਗ ਵਿੱਚ ਜਿੱਥੇ ਕਰ ਵੀ ਕਰੋ ਮਾਈਨਿੰਗ ਤਾਂ ਕਰੋ ਹੀ ਨਹੀਂ, ਗਰੀਬ ਆਦਮੀ ਦੇ ਦੋ ਟਰਾਲੀ ਮਿੱਟੀ ਦੀਆਂ ਵੇਚ ਵੀ ਦਿੱਤੇ ਹੁਣ ਤਾਂ ਵੀ ਕੀ ਹੋ ਗਿਆ, ਇਹ ਤਾਂ ਆਪਣੇ ਖੇਤ 'ਚ ਬਦਲ ਕੇ ਖੇਤ ਪਾ ਰਹੇ ਨੇ, ਖੇਤ ਜੀ ਖੇਤ ਕੋਈ ਵੇਚੀਆਂ ਨੇ ਕੁਛ ਨਹੀਂ ਹੈਗਾ, ਜੇ ਕਿਸੇ ਨੇ ਇਹੀ ਤਾਂ ਫਿਰ ਅਸੀਂ ਤਾਂ ਅਸੀਂ ਤਾਂ ਇਕੱਠ ਕਰੇ ਜੇ ਪੁਲਿਸ ਆਉਂਦੀ ਹੈ, ਅਸੀਂ ਇਕੱਠ ਕਰਕੇ ਤਾਂ ਅਸੀਂ ਤਾਂ ਛਡਾਈ ਦੇ ਪਰਾਏ, ਜੇ ਪੁਲਿਸ ਆਉਂਦੀ ਹੈ ਪੁਲਿਸ ਨੇ ਚੱਕ ਲੈਂਦੇ ਨੇ, ਕਿਹਦਾ ਹੈ ਹੁਣ ਪੁਲਿਸ ਕਹਿੰਦੀ ਆ ਵੀ ਇੱਕ ਟਰੈਕਟਰ ਦੀ ਟਾਲੀ ਹੈ, ਉਹ ਕਹਿੰਦੇ ਸਵੇਰੇ ਛੱਡ ਦਾਂਗੇ, ਪਰ ਅਸੀਂ ਨਹੀਂ ਛਡਾ ਕੇ ਜਾਵਾਂ, ਅਸੀਂ ਕਹਿੰਦੇ ਆ ਵੀ ਅਸੀਂ ਲੈ ਕੇ ਜਾਈਏ, ਅਸੀਂ ਲੈ ਕੇ ਜਾਵਾਂ, ਜ਼ਰੂਰੀ ਖੜਾਂਗੇ। ਪਟਿਆਲਾ ਤੋਂ ਕਮਲਜੀਤ ਕੰਬੋਜ ਦੀ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ
रौनक, फीर लीफ पावर। कबज तो परेशान होने की हुण जरूरत नहीं है, कबज तो छुटकारा पाने लई आ गया कबज हर चूरन। कबज हर चूरन नू अपनाओ ते कबज तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।